अस्सलाम वालेकुम नाज़रीन, सियालकोट न्यूज़ से मैं हूं नितिन मख्तर शाह जी। मैं इस वक्त मौजूद हूं मांझीपुर के पुल पर, जो मांझीपुर के पुल पर महकमा हाईवे की तरफ से मियाँ वाली बंगला से मांझीपुर रोड का तामीराती काम शुरू कर दिया गया है। इससे पहले 2018 में नून लीग के MNA जनाब जारिश शाह ने इसका इफ्तिताह किया था। इफ्तिताह के बाद इसका काम शुरू हो गया था, सियासी असर और रसूख की वजह से इस काम को रोक दिया गया था, क्योंकि इसका टेंडर पास हो चुका था। ठेकेदार को टेंडर में पैसों की कमी की वजह से ये काम तखीर का शिकार हो गया था। जारिश शाह ने करवाया सी, ते नवाज शरीफ दे शहबाज शरीफ की हुकूमत ने कराया सारा, उन्होंने होया सारा काम है, सारा फंड उन्हें दिता है जारिश शाह। जारिश शाह ने यह काम शुरू कराया, उदों ये PTI इलेक्शन भी नहीं सन होए जो ये काम शुरू होया। हाँ जी, तो बहुर जवान साहब तो इस इलाके की जानी पहचानी शख्सियत ने, उन्होंने इस तो पहले भी थोड़े इलाके कोई तरक्याती काम तो करवाए होने ने? नहीं जी, कोई सबूत दे दे इस इलाके कोई काम नहीं होया। मेरा एड्डा बड़ा मराणा संधुआ पिंड है, मेरे पिंड से दस देवे एक गली भी बनवाई उन्हें। मैं हूँ नवाज शरीफ के दौर से 80 लाख रुपया अपने पिंड लवाया मैं गलियाँ का। हाँ जी, एक बौरजवान साहब ने कोई काम नहीं जी, कोई काम नहीं करवाया, किट भी नहीं लवाई। तुसी ऐसे कह रहे हो कि मैं अपना मेंबर हाँ? हाँ जी, केड़ी हुकूमत? मैं PTI जलों इलेक्शन लड़िया तो उधरों ही जितया। PTI जलों? हाँ जी, ठीक है। वो तो कौंसलर बने हो तुम? वो कौंसलर बनया मैं। हूँ ये जो काम शुरू होया तकरीबन 1 तो 1.5 साल या 2 साल पहले यह इफ्तिताह किया गया। हाँ जी, हाँ जी, तो हाँ जी, हाँ जी। एक किस वजह डिले होया सी काम? ये बस फंड की वजह, अगली गवर्नमेंट ने फंड नहीं दिते। ठेकेदार को पूछ लो, असी इन्होंने जो इन्होंने फंड सू आख्या कि फंड मोक गए ने, असी उस वे चेयरमैन साहब आख्या है ताहिर फरूक बड़ाज को, उन्हें सवेरे ही फंड लिया के देता इन्हों, लियाओ ठेकेदार मेरे मुँह से। कि फंड कौन रोकता सी इन्हें? फंड बस खत्म हो जाते हैं जी। जी हाँ जी, दोबारा ही शुक्रवार दिन काम काफ़ी लेट हो गया शुरू होया, की वजह बनी है? किस बाद PTI की हुकूमत ने रोकया आगे फंड जी? मुझे आप ये बताएंगे, जो मियाँ वाली बंगला से मांझीपुर वाला रोड तमीर हो रहा है, ये कितना अरसा पहले काम इसका शुरू हुआ था? ये होया सी इलेक्शन तो पहला शुरू होया सी। इलेक्शन पहला? जी जी, हाँ जी, बुनियाद रखी गई है इलेक्शन तो पहला। ये किन्ने इफ्तिताह की तसे दे? सैयद यारिश शाह। ठीक है, उसके बाद की मामला बनेगा? मामला कदे पेमेंट आउंदी कदे नहीं आउंदी, रुक जांदा काम। अच्छा, हाँ, ते प्रॉब्लम है कि रोड बन जाए तो चलो सहूलत हो जाएगी गरीबों ने। चलो हूँ तुम आज जो काम शुरू होया, ये क्रेडिट कि गवर्नमेंट के नून लीग में देना चाहते हो या मतलब PTI देना चाहते हो, कि कहना चाहते हो जो काम शुरू होया जी? अभी तो शुक्रिया अदा करने जो PTI बना भावें नून लीग बना, अभी शुक्रिया अदा करना चाहते हैं। बाबू जवान रे आए ने, चलो अभी उन्होंने शुक्रिया अदा करने के लोग शुरू हो गई है। तकरीबन दो तीन साल पहले शुरू होया। किन्ने कराया शुरू? जारिश शाह ने शुरू कराया। अच्छा जी, समझ आई जाए, कभी रुक जाता महीना, कभी चल पैंता, कभी रुक जाता, कभी चल पैंता। ये रुकने की वजह की सी? अल्लाह जाने, गवर्नमेंट पता पैसे नहीं देंगे या की वजह सानू नहीं पता, क्योंकि असं कड़ा मुलाजम उ पैसे लैन देन च। अज रोड का दोबारा इफ्तिताह किया गया, फीता कटिया गया। हाँ जी, वो आंदे ने जी रोड जो मुतलका सूबाई वजीर ने वजीर माहौलियात बौर रजवान साहब इन तमीर करवा रहे हैं, ये बारे ये बिल्कुल गलत है। ये तो कल दी आई गल, इन बन दिया 2 साल होने शुरू, 1.5 साल। अच्छा, उदू काम हो रहा सी? हाँ जी, गवर्नमेंट तो आई है बाद में, नवी गवर्नमेंट बाद में आई है ना। यदा मतलब बौर जवान साहब जो काम करवा रहे हैं, इन्हों का नहीं सबका भाई? शुरू पहले तो आया, हूँ पता नहीं कड़ा करवा रहा है इस मौके तो। अगर ये रोड बन जाए तो ये बहुत अच्छी बात है। हाँ जी, क्योंकि हम ये गाँव के देहाती लोग हैं ना, जो जी जी, हमें कोई भी मरीज लेकर जाना पड़े, कोई खुशी गमी के जाना पड़ता है, तो हमें बहुत मसला बनता था। ठीक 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 है, कोई मरीज़ लेकर गए, कई दफ़ा ऐसा हुआ कि रास्ते में मरीज़ पूरा हो गया, रास्ते ही ऐसे थे। अगर बन जाए तो सबके लिए, मेरे लिए नहीं सबके लिए अच्छा है ये। अगर ये रोड बनता है तो आपके डस्के का सफ़र या मियाँ वाली बंगले का सफ़र कितने मिनट का हो जाता है? जो अभी ये इधर से लेकर मांझीपुर तक जो है ये 15 मिनट का सफ़र है, मांझीपुर से डस्का तक 15 मिनट का है, ये 2 किलोमीटर है आगे से वो 12 किलोमीटर है। जी जी। अगर ये सारा मुकम्मल होता है ये 15 मिनट का सफर है हमारा, टोटल सफर 15 मिनट, 15 से 20 मिनट में हो जाएगा, आराम से भी जाएं। बना देने पे सैफल हो सकता ना डिंगे, तो उतना जो गड्डी नंगे ना भेज जा पे ता भी कोई गल नहीं, तो बाहर जड़िया शहर शहर दियाँ सड़कें बन दया वधिया, पुल सही नहीं, पिंड दियाँ बन दया ना, कि बनिया मारे अगो जाके डिंगी हो जाती है सड़क, पता नहीं लगता रात में वो सैफल ठेकेदार पैसे नहीं लगते ठेकेदार।
ਠੇਕੇਦਾਰ ਕੀ ਕਹਿੰਦਾ ਸੀ ਜੀ? ਪੈਸੇ ਨਹੀਂ ਲੱਭਦੇ, ਗੌਰਮੈਂਟ ਪੈਸੇ ਨਹੀਂ ਦਿੰਦੀ। ਗੌਰਮੈਂਟ ਪੈਸੇ ਨਹੀਂ ਸੀ ਦੇ ਰਹੀ? ਪੈਸੇ ਨਹੀਂ ਦਿੰਦੀ। ਹੁਣ ਤੇ ਸਾਰੇ ਆਪਣੇ ਬੈਨਰਾਂ ਫਲੈਕਸਾਂ ਲੱਗ ਰਹੀਆਂ ਨੇ ਜੀ, ਕੋਈ ਆਂਦਾ ਜੀ ਫਲਾਣੇ ਵਜ਼ੀਰ। ਹੁਣ ਮੈਂ ਆ ਸੁਣਿਆ ਜੀ 4-5 ਕਿਲੋਮੀਟਰ ਹੀ ਬਣਨਾ ਬਸ, ਮੀਆਂ ਵਾਲੇ ਬੰਗਲੇ ਤੱਕ ਹੁਣ ਨਹੀਂ ਬਣਨਾ। ਯਾਨੀ ਕਿ 4-5 ਕਿਲੋਮੀਟਰ ਹੀ ਬਣੇਗਾ? ਬਣੇਗਾ, ਫਿਰ ਕੰਮ ਬੰਦ। ਫਿਰ ਕੰਮ ਬੰਦ ਹੋ ਰਿਹਾ? ਫਿਰ ਬੰਦ ਹੋ ਰਿਹਾ। ਤੁਹਾਨੂੰ ਤਾਂ ਫਿਰ ਇਹਦਾ ਕੋਈ ਫਾਇਦਾ? ਤੁਹਾਨੂੰ ਕੋਈ ਫਾਇਦਾ ਨਹੀਂ, ਅੱਗੋਂ ਸੈਫਲ ਨੇ ਉਹਨਾਂ ਦਾ ਫਿਰ ਰਾਜ ਇੱਕ ਵੱਡੀ ਗੱਡੀ ਕੋਈ, ਅਸੀਂ ਸੀਮਟ ਬਜਰੀ ਕੋਲ ਲਿਆਈਏ ਕਿ ਹੋਰ ਰਾਜ ਲਿਆਉਣਾ ਉੱਥੋਂ ਕੋਲ ਵੱਡੀ ਲੈ ਆਈਏ ਕੋਲ, ਤਾਂ ਕੋਈ ਸ਼ਾਇਦ ਨਹੀਂ ਆਉਣੀ ਅੱਗੋਂ ਪੁਲ ਸਿੱਧੇ ਕੋਈ ਨਹੀਂ, ਉੱਥੋਂ ਸੈਫਲਾਂ ਤੋਂ ਡੇਂਗੀ ਉਸੇ ਤਰ੍ਹਾਂ। ਇਸ ਤੋਂ ਇਲਾਵਾ ਹੋਰ ਵੀ ਤੁਹਾਡੇ ਕੋਲ ਇਲਾਕੇ 'ਚ ਤਰੱਕੀਆਂ ਅਤੇ ਕੰਮ ਹੋਏ ਨੇ? ਉਹ ਤਾਂ ਪਿਛਲੀ ਹਕੂਮਤ ਨੇ ਕਰਾਏ ਨੇ। ਨਹੀਂ ਜੀ, ਪਿਛਲੀ ਹਕੂਮਤ ਹੋ ਗਏ ਕੋਈ ਕੰਮ ਨਹੀਂ ਹੋਏ, 10 ਸਾਲ ਤੋਂ ਬਣੀਆਂ ਨੇ ਪਿਛਲੀ ਹਕੂਮਤ 'ਚ? ਹਾਂਜੀ ਬਣੀਆਂ ਨੇ, ਇਸ ਹਕੂਮਤ ਨੂੰ ਇੱਕ ਸਾਲ ਹੀ ਹੋਇਆ ਤਕਰੀਬਨ, ਇਹਦੇ ਚੱਲਦੇ ਕੋਈ ਕੰਮ ਨਹੀਂ। ਸਿਰਫ ਤੁਹਾਨੂੰ ਦੱਸਿਆ ਨਹੀਂ ਕਿ ਇਹ ਸ਼ੁਰੂ ਹੋਇਆ, ਇਹ ਪਿਛਲੀ ਹਕੂਮਤ ਦਾ ਹੋਇਆ, ਚਲੋ ਹੁਣ ਅੱਗੋਂ ਇਹ ਆ ਗਏ ਨੇ, ਇਹਨਾਂ ਨੇ ਕਰਾ ਲਿਆ ਹੈ। ਠੀਕ ਹੈ, ਸਾਡੇ ਸੁਣਨ ਚ ਆਈ ਕਿ ਫਿਰ ਹਾਲੇ 4 ਕਿਲੋਮੀਟਰ ਦਾ ਟੋਟਾ ਧੀਰਕਿਆਂ ਤੱਕ, ਉਸ ਤੋਂ ਅੱਗੇ ਫਿਰ ਪੈਸੇ ਮਿਲਣਗੇ, ਫਿਰ ਬਣੇਗਾ ਜਿਹੜੀ ਅਸਾਂ ਸੁਣੀ ਹੈ। ਯਾਨੀ ਕਿ ਮਾਂਝੀਪੁਰ ਤੋਂ ਧੀਰਕੀ ਤੱਕ ਬਣ ਰਿਹਾ, ਉਸ ਤੋਂ ਅੱਗੇ ਫਿਰ ਕੰਮ ਰੁਕ ਜਾਏ? ਫਿਰ ਕੰਮ ਰੁਕੇਗਾ, ਫਿਰ ਆਉਂਦੇ ਨੇ ਗਰਾਂਟ ਆਏਗੀ ਤੇ ਫਿਰ। ਤੁਸੀਂ ਉਮੀਦ ਰੱਖਦੇ ਹੋ ਜਿਹੜੀ ਹਕੂਮਤ ਇਫਤਤਾਹ ਕਰ ਰਹੀ ਹੈ ਆਪਣੀ ਫਲੈਕਸਾਂ ਲਗਾ ਰਹੀ ਹੈ? ਉਮੀਦ ਤੇ ਇਹ ਵੇ ਕਿ ਜਿਹੜਾ ਉਹਨਾਂ ਇੰਨਾ ਖਰਚਾ ਕੀਤਾ, ਟੈਂਡਰ ਹੋ ਗਏ ਨੇ, ਬਣਨੀ ਤੇ ਹੈ ਹੀ ਹੈ। ਇਹ ਭਾਵੇਂ 10 ਸਾਲਾਂ ਨੂੰ ਬਣੇ, ਭਾਵੇਂ 2 ਸਾਲਾਂ ਨੂੰ ਬਣੇ, ਭਾਵੇਂ 4 ਮਹੀਨਿਆਂ 'ਚ ਬਣਾ ਜਾਓ, ਪਿੱਛੋਂ ਟੁੱਟ ਜਾਏਗੀ ਅੱਗੋਂ ਬਣ ਜਾਏਗੀ। ਅੱਗੇ ਵੀ ਇਸ ਤਰ੍ਹਾਂ ਹੀ ਆ ਵੱਡਾ ਆਹ ਰੋਡ ਬਣਿਆ ਸੀ ਗੁਜਰਾਲੇ ਦਾ, ਪਿਛਲਾ ਹਿੱਸਾ ਟੁੱਟ ਗਿਆ ਸੀ ਤਾਂ ਅੱਗੋਂ ਫਿਰ ਨਵਾਂ ਬਣ ਗਿਆ, ਹੁਣ ਸਾਰਾ ਟੁੱਟ ਗਿਆ। ਧਰਮਕੋਟ ਤੋਂ ਪਹਿਲਾਂ ਨਿਕਲ ਜਾਓ, ਸਾਰੀ ਟੁੱਟ ਗਈ ਹੈ। ਧਰਮਕੋਟ ਦਾ ਪਸਰੂਰਾ ਟੁੱਟ ਜਾਓ ਤੇ ਹਾਲੇ ਹੁਣ ਹਾਲੇ ਤਿਆਰ ਨਹੀਂ, ਹਾਲੇ ਵਿੱਚ ਟੁੱਟੇ ਰਹਿੰਦੇ ਜਿਹੜੇ ਤਿਆਰ ਕਰਨ, ਪਿਛਲੀ ਟੁੱਟ ਗਈ ਤੇ ਅਗਲੀ ਬਣ ਗਈ। ਪਿੰਡਾਂ ਦਾ ਕੀ ਹੈ ਸਾਰੀ ਫਿਰ ਡਰਾਮਾ? ਪਿੰਡਾਂ ਨੂੰ ਬੰਦੇ ਨਹੀਂ ਸਮਝਦੇ, ਪਿੰਡਾਂ ਇਹਨਾਂ ਨੂੰ ਸਿਰਫ ਪਿੰਡ ਵਾਲੇ ਸਮਝਦੇ ਨੇ, ਪਿੰਡਾਂ ਦਾ ਸਾਈਂ ਖਤਮ ਹੈ ਕੋਈ ਕੋਈ ਤੇ ਸੁਣਿਆ ਵੋਟ ਵੀ ਸਭ ਤੋਂ ਜ਼ਿਆਦਾ ਪਿੰਡ ਵਾਲੇ ਦਿੰਦੇ ਨੇ, ਉਹ ਇੱਕ ਅਮਾਨਤ ਹੈ ਜੀ ਜੀ, ਉਹ ਕਿਸੇ ਨਾ ਕਿਸੇ ਪਾਸੇ ਕਰਨਾ ਹੀ ਕਰਨਾ, ਉਹ ਤਾਂ ਦੇਣਾ ਹੀ ਹੈ, ਸਭ ਘਰ ਰੱਖ ਕੇ ਕੀ ਕਰਨਾ। ਠੀਕ, ਉਹ ਕਿਸੇ ਨਾ ਕਿਸੇ ਇਨਸਾਨ ਨੂੰ ਤੁਸੀਂ ਆਇਓ, ਤੁਸੀਂ ਆ ਜਾਓ, ਤੁਸੀਂ ਸਾਨੂੰ ਤੁਸੀਂ ਪਸੰਦ ਆ ਗਿਆ ਤੁਹਾਨੂੰ ਦੇਖ, ਸ਼ਹਿਰ 'ਚ ਬਣਨੀ ਹੈ 20 ਫੁੱਟ, ਇੱਥੇ ਬਣਨੀ 12 ਫੁੱਟ, ਫਿਰ ਨਾਲ ਘੱਪੀਆਂ ਪੈ ਜਾਣੀਆਂ, ਜਾ ਕੇ ਵੇਖੋ ਮੀਆਂ ਇੱਥੋਂ ਪਰਾਂ ਲੰਘ ਜਾ ਕੇ ਵੇਖੋ, ਸਾਈਡਾਂ 'ਚ ਗੋਡੇ ਗੋਡੇ ਟੋਏ ਪਏ ਨੇ, ਡਬਲ ਕਰਾਸਿੰਗ ਨਹੀਂ ਹੁੰਦੀ ਕੋਈ, ਇੱਕ ਗੱਡੀ ਵਾਲਾ ਜ਼ਰਾ ਕੋਈ ਸ਼ਰਾਰਤ ਕਰਕੇ ਰਾਹ ਘੁੱਟਦਾ, ਦੂਜਾ ਸਿਰ ਭਾਰ ਹੋਇਆ ਹੁੰਦਾ, ਅਗਲੇ ਦਿਨ ਕਾਰ ਉੱਥੇ ਉੱਡੀ ਬੜੇ ਜਿਹੇ ਹੁੰਦੇ ਨੇ ਐਕਸੀਡੈਂਟ ਬੜੇ ਜਿਹੇ, ਜਿਹੜੀ ਬਣ ਗਈ ਹੈ ਰੋਡ, ਜਾਂ ਤਾਂ ਸਾਨੂੰ ਪਿੰਡਾਂ ਵਾਲੇ ਆਖਣ ਬਾਈ ਤੁਸੀਂ ਆਪਣੀ ਆਪਣੀ ਆਪੇ ਸਹੀ ਕਰਨੀ ਹੈ, ਇਹ ਜਿਹੜੇ ਟੋਏ ਸਾਈਡਾਂ ਦੇ ਪਏ ਨੇ ਮਹਿਕਮੇ ਨੇ ਪੂਰੇ ਕਰਨੇ ਨੇ ਜੀ ਜੀ ਜੀ, ਇਸਾਂ ਤਾਂ ਨਹੀਂ ਕਰਨਾ, ਇਹਦਾ ਮੁਰੰਮਤ ਦਾ ਵੀ ਠੇਕਾ ਹੋਣਾ ਚਾਹੀਦਾ ਵੇ, ਤੁਹਾਡਾ ਕਹਿਣ ਦਾ ਮਕਸਦ ਇਹ ਵੇ? ਹਾਂਜੀ, ਠੇਕਾ ਹੋਵੇ ਜਾਂ ਉਹ ਬੰਦੇ ਆਪਣੇ ਲਾਉਣ, ਹੁਣ ਮੇਰੇ ਖਿਆਲ 'ਚ ਹਾਈਵੇ ਦੇ ਮੁਲਾਜ਼ਮ ਜਿਹੜੇ ਨੇ ਉਹ ਤਨਖਾਹਾਂ ਲੈ ਰਹੇ ਨੇ ਜੀ ਜੀ ਕਿ ਨਹੀਂ ਲੈ ਰਹੇ ਤਨਖਾਹਾਂ, ਇਸੇ ਚੀਜ਼ ਦੀਆਂ ਲੈ ਰਹੇ ਕਿ ਰੋਡ ਜਿੱਥੋਂ ਟੁੱਟ ਭੱਜ ਹੁੰਦੀ ਉਹਨੂੰ ਰਿਪੇਅਰ ਕਰਨਾ, ਇਸੇ ਚੀਜ਼ ਦੀਆਂ ਲੈ ਰਹੇ ਨੇ, ਲੇਕਿਨ ਕੋਈ ਨਹੀਂ ਹੁੰਦਾ ਹੁਣ, ਚਲੋ ਨਾਲ ਮੈਂ ਹੁਣ ਤੁਹਾਨੂੰ ਵਿਖਾ ਦੇਣਾ ਵਾ, ਚਲੋ ਕੀ ਉਮੀਦ ਰੱਖਦੇ ਹੋ ਕਿ ਜਿਹੜਾ ਕੰਮ ਹੋ ਰਿਹਾ? ਅਸੀਂ ਤਾਂ ਜੀ ਉਮੀਦ ਇਹ ਰੱਖਦੇ ਹਾਂ ਕਿ ਅੱਲਾਹ ਕਰੇ ਇਹ ਸਾਡਾ ਕੰਮ ਜਿਹੜਾ ਜਿੱਥੋਂ ਸ਼ੁਰੂ ਹੋਇਆ ਜਿਹੜਾ ਐਂਡ ਇਹ ਮੁਕੰਮਲ ਹੋਣਾ ਚਾਹੀਦਾ, ਮੀਂਹ ਵਾਲੇ ਬੰਗਲੇ ਤੱਕ ਕਮ ਅਜ਼ ਕਮ ਨਹੀਂ, ਮੰਗੇ ਤੱਕ ਹੋਣਾ ਚਾਹੀਦਾ। ਵੇਖੋ ਅਸੀਂ ਮੀਂਹ ਵਾਲੇ ਬੰਗਲੇ ਤੱਕ ਜਾਣੇ, ਜਿਹੜੇ ਅੱਗੇ ਨੇ ਉਹ ਵੀ ਸਾਡੇ ਵਰਗੇ ਇਨਸਾਨ, ਠੀਕ ਹੈ ਠੀਕ ਹੈ, ਉਹਨਾਂ ਦੀਆਂ ਮਜਬੂਰੀਆਂ ਸਾਡੇ ਵਾਲੀਆਂ। ਬਕੋਲ ਤੁਸੀਂ ਇਹ ਵੀ ਗੱਲ ਕਹਿ ਰਹੇ ਹੋ ਕਿ ਸਿਰਫ 4-5 ਕਿਲੋਮੀਟਰ ਦਾ ਟੋਟਾ ਬਣ ਰਿਹਾ, ਉਹ ਜੀ ਜਿਹੜਾ ਹੁਣ ਵੇਖ ਲਿਓ, ਸੁਣੀ ਸੁਣਾਈ ਬਾਤ ਭਾਜੀ, ਪੱਥਰ ਹੀ ਉਹ ਅਗਰ ਸਹੀ ਪਿਆ ਉਦੋਂ ਅੱਗੇ ਤੇ ਪੱਥਰ ਹੀ ਕੋਈ ਸਹੀ, ਡਬਲ ਲੇਅਰ ਕੋਈ ਨਹੀਂ ਪਈ ਜੀ, ਗੱਲ ਹੈ ਠੀਕ ਹੈ ਜੀ, ਜਿੱਥੋਂ ਤੱਕ ਡਬਲ ਲੇਅਰ ਪਈ ਉਹ ਹੁਣ ਤਿਆਰ ਹੋਣਾ, ਉਸ ਤੋਂ ਅੱਗੇ ਜੇ ਫਿਰ ਫੰਡ ਆਏਗਾ ਫਿਰ ਤਿਆਰ ਹੋਣਾ, ਇਹ ਫਿਰ ਸਾਲ ਇੱਕ ਵੇਖੋ ਜੀ, ਸਾਲ ਲੰਘਣਾ, 2 ਸਾਲ ਲੰਘਣੇ ਨੇ ਜਾਂ 20 ਸਾਲ, 2 ਮਹੀਨੇ ਜੀ ਹੋ ਸਕਦਾ ਉਹਨਾਂ ਨੂੰ ਫੰਡ ਮਿਲ ਜਾਏ, ਤਾਂ ਕਰਾ ਕੇ 2 ਸਾਲ ਤੋਂ ਬਾਅਦ ਸ਼ੁਰੂ ਹੋਇਆ ਹੁਣ, ਅੱਗੇ ਤੱਕ 1.5-2 ਸਾਲ ਹੋ ਗਏ ਨੇ। ਚਲੋ ਜੀ, ਮਿਹਰਬਾਨੀ ਜੀ, ਅੱਲਾਹ ਤਾਲਾ ਸਾਰਿਆਂ ਨੂੰ ਬਣ ਜਾਏਗਾ, ਸਾਰੇ ਲੋਕ ਆਉਣ ਜਾਣਗੇ, ਬੜੀ ਪ੍ਰੋਬਲਮ ਸੀ, ਕੋਈ ਆਪਣਾ ਇੱਥੋਂ ਲੰਘਣ ਦਾ ਬੜੀ ਆਵਾਜ਼ਾਰੀ ਸੀ, ਕੋਈ ਰਿਸ਼ਤੇ ਜਿਹੜੇ ਹੁੰਦੇ ਹਨ ਉਹ ਵੀ ਨਹੀਂ ਸਨ ਲੋਕ ਕਰਦੇ ਰਾਹ ਵੇਖ ਕੇ, ਤਾਂ ਚਲੋ ਅੱਲਾਹ ਦਾ ਸ਼ੁਕਰ ਉਹਨਾਂ ਬਣਾ ਦਿੱਤਾ, ਅਤੇ ਇਹ ਜਦੋਂ ਆਪਣਾ ਉਹਨਾਂ ਨੂਣ ਲੀਗ ਵਾਲਾ ਇਫਤਤਾਹ ਕੀਤਾ ਸੀ, ਸ਼ੁਰੂ ਕੀਤਾ ਸੀ, ਅਤੇ 2 ਸਾਲ ਹੋ ਗਏ ਨੇ ਉਦੋਂ ਇਲੈਕਸ਼ਨ ਤੋਂ ਪਹਿਲਾਂ ਆਇਆ ਸੀ, ਹੁਣ ਫਿਰ ਕੰਮ ਕਦੀ ਰੁਕ ਜਾਂਦਾ ਕਦੀ ਚੱਲ ਜਾਂਦਾ। ਜਦੋਂ ਨੂਣ ਲੀਗ ਵਾਲਿਆਂ ਨੇ ਇਫਤਤਾਹ ਸ਼ੁਰੂ ਕੀਤਾ ਸੀ, ਕੰਮ ਫੌਰਨ ਸ਼ੁਰੂ ਹੋਇਆ ਸੀ, ਕੀ ਹੋਇਆ ਸੀ ਉਦੋਂ? ਮਹੀਨਾ ਖਲੋ ਕੇ ਹੋ ਗਿਆ ਸੀ ਸ਼ੁਰੂ, ਉਦੋਂ ਹੋ ਗਿਆ ਸੀ, ਕਦੋਂ ਰੁਕ ਗਿਆ ਸੀ, ਕਿੰਨੀ ਦੇਰ ਬਾਅਦ ਰੁਕਿਆ ਸੀ? ਰੁਕਦਾ ਇਸ ਨੇ ਰੁਕਿਆ ਨਹੀਂ, ਇਸ ਕਦੇ ਮਹੀਨਾ ਚੱਲ ਪਿਆ ਕਦੇ ਰੁਕ ਗਿਆ, ਜਿਵੇਂ ਪੇਮੈਂਟ ਆਉਂਦੀ ਉਵੇਂ ਕਰਦੇ ਕੋਈ ਦਰਿੰਦਰ। ਹੁਣ ਅੱਜ ਇਸ ਰੋਡ ਦਾ ਇਫਤਤਾਹ ਬੋਰ ਜਵਾਨ ਸਾਹਿਬ ਕ੍ਰੈਡਿਟ ਲੈਣ ਡੇ ਜੀ, ਕਿ ਬੋਰ ਜਵਾਨ ਸਾਹਿਬ ਨੇ ਇਸ ਰੋਡ ਦਾ ਇਫਤਤਾਹ ਕੀਤਾ, ਕੀ ਇਹ ਬੋਰ ਜਵਾਨ ਸਾਹਿਬ ਦੀ ਮਿਹਰਬਾਨੀ ਹੈ ਜਾਂ ਰਿਸ਼ਾ ਦੀ ਮਿਹਰਬਾਨੀ, ਕਿਹਨੂੰ ਮਿਹਰਬਾਨੀ ਜੀ? ਅਸੀਂ ਚਾਹੁੰਦੇ ਜਿਹੜਾ ਵਕਤ ਉਹਦੇ ਕਰੇ ਉਹਦੀ ਮਿਹਰਬਾਨੀ, ਜਿਹੜਾ ਕਰਦੇ ਉਹਦਾ ਉਹਨੇ ਇਫਤਤਾਹ ਕੀਤਾ, ਚਲੋ ਸਾਨੂੰ ਇਹ ਉਮੀਦ ਹੋ ਗਈ ਜਲਦੀ ਬਣ ਜਾਏਗਾ।
ਰੋਡ ਦਾ ਕ੍ਰੈਡਿਟ ਜੀ ਦੋਵਾਂ ਨੂੰ ਦੇਣਾ ਚਾਹੁੰਦੇ ਹਾਂ, ਜਿਹੜਾ ਬਣਾ ਦੇਗਾ ਉਹਦੀ ਮਿਹਰਬਾਨੀ। ਨਹੀਂ ਬਣ ਤਾਂ ਰਿਹਾ ਹੋਵੇ, ਕੰਮ ਤਾਂ ਸ਼ੁਰੂ ਹੋ ਗਿਆ ਹੋਵੇ, ਕੰਮ ਤਾਂ ਸ਼ੁਰੂ ਹੋਇਆ ਹੋਵੇ ਤਕਰੀਬਨ ਤੁਹਾਡੇ ਕੋਲ ਅੱਜ ਤੋਂ ਡੇਢ ਜਾਂ ਦੋ ਸਾਲ ਪਹਿਲਾਂ ਕੰਮ ਸ਼ੁਰੂ ਹੋਇਆ ਸੀ ਜੀ, ਉਦੋਂ ਕਿੰਨੇ ਇਫਤਤਾਹ ਕੀਤਾ ਸੀ ਇਹਦਾ? ਉਹਨਾਂ ਯਾਰ ਇਸ਼ਾਰ ਨੇ ਕੀਤਾ ਸੀ ਸਰ, ਮਨਸੂਬਾ ਇਹਦਾ ਮਤਲਬ ਬੁਨਿਆਦ ਰੱਖਣ ਵਾਲੇ ਹੋਈ ਨੂਨ ਲੀਗ ਵਾਲੇ। ਹਾਂਜੀ, ਹੁਣ ਇਹਦਾ ਇਫਤਤਾਹ ਦੁਬਾਰਾ ਜਦੋਂ ਦੁਬਾਰਾ ਇਹਨਾਂ ਕੀਤਾ ਲੁੱਕ ਪੈਣ ਲੱਗੀ ਤੇ ਅਗਰ ਇਹ ਕੰਮ ਸ਼ੁਰੂ ਹੋ ਰਿਹਾ ਹੈ ਤੋ ਇਸ ਕੰਮ ਕੋ ਤਕਮੀਲ ਤੱਕ ਪਹੁੰਚਾਇਆ ਜਾਏ। ਬਾਜ ਰਾਏ ਕਾ ਇਹ ਵੀ ਕਹਿਣਾ ਹੈ ਕਿ ਇਹ ਜੋ ਕੰਮ ਸ਼ੁਰੂ ਹੋਇਆ ਹੈ ਇਹ ਤਕਰੀਬਨ 4-5 ਕਿਲੋਮੀਟਰ ਕਾ ਜੋ ਕੰਮ ਹੈ ਉਹ ਕੀਆ ਜਾਏਗਾ, ਇਸਕੇ ਬਾਅਦ ਫੰਡਿੰਗ ਕੀ ਵਜਹ ਸੇ ਯੇ ਕਾਮ ਰੋਕ ਦਿਆ ਜਾਏਗਾ। ਐਨੀ ਸ਼ਾਹਿਦ ਇਹ ਵੀ ਕਹਿ ਰਹੇ ਕਿ ਇਹ ਜੋ ਕਾਮ ਹੈ ਯੇ ਧੀਰ ਕੀ ਗਾਂਵ ਤੱਕ ਕਾਮ ਕੀਆ ਜਾਏਗਾ, ਇਸਕੇ ਬਾਅਦ ਇਸ ਕਾਮ ਕੋ ਮਜ਼ੀਦ ਵਕਤ ਕੇ ਲੀਏ ਰੋਕ ਦਿਆ ਜਾਏਗਾ। ਜੀ, ਕੈਮਰਾਮੈਨ ਸ਼ਾਹਿਦ ਮੁਗਲ ਕੇ ਸਾਥ ਨਦੀਮ ਅਖਤਰ ਸ਼ਾਹ ਜੀ, ਸਿਆਲਕੋਟ ਨਿਊਜ਼ 17।